हेलो जी, अस्सलामुअलैकुम। ਵੇਖੋ ਬਈ ਮੈਂ ਆਇਆ ਸੀ ਇੱਥੇ ਐਨਕਾਂ ਲੈਣ ਪਰ ਇਸ ਕੁੜੀ ਨੇ ਮੈਨੂੰ ਛੇੜ ਕੇ ਮੈਂ ਅੱਜ ਤੱਕ ਸੁਣਿਆ ਸੀ ਕਿ ਮੁੰਡੇ ਕੁੜੀਆਂ ਨੂੰ ਛੇੜਦੇ ਨੇ। ਹਾਏ ਰੱਬਾ ਇੱਥੇ ਤੇ ਕੁੜੀ ਨਹੀਂ ਮੈਨੂੰ ਛੱਡਦੀ ਪਈ ਬਾਰ-ਬਾਰ ਪੁੱਛ ਕਰਕੇ ਯਾਰ ਮੇਰੀਆਂ ਮੁੱਛਾਂ ਨੂੰ ਛੇੜਦੀ ਏ, ਕਦੀ ਮੇਰੇ ਮੱਥੇ ਨੂੰ ਛੇੜਦੀ ਏ। ਹਾਏ ਰੱਬਾ ਮੇਰੀ ਇੱਜ਼ਤ ਨੂੰ ਬਰਕਰਾਰ ਰੱਖੀ ਹੈ, ਮੈਨੂੰ ਛੱਡਣ ਹੀ ਨਹੀਂ ਰਹੀ ਹੈ ਯਾਰ। मैं की करा, मैं कितने जावा, चलो मैं उठ के उधर ही चला जाना वा यार। इहदे कोलों जाने नहीं चाहती ना, मैं अपनी दुम मार के जाना वा यार। तंग कर दिता इन्हें मैनू।